ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੀ ਇੱਕ ਵਾਰ ਤੋਂ ਫਿਰ ਆਪਣੇ ਯੂਟਿਊਬ ਚੈਨਲ 'ਤੇ। ਅਤੇ ਅੱਜ ਆਪਣਾ ਕਲਾਸ ਹੋਣ ਵਾਲੀ ਹੈ ਜੀ, ਅੱਜ ਤਾਂ ਆਪਣੀ ਕਲਾਸ ਆ ਪੰਜਾਬੀ ਦੀ ਕਲਾਸ। ਅਤੇ ਅੱਜ ਜਿਹੜਾ ਪੰਜਾਬੀ ਆਪਣਾ ਟੋਪਿਕ ਹੈ ਜੀ, ਉਹ ਟੋਪਿਕ ਆਪਣਾ ਧੁਨੀ। ਤਾਂ ਅੱਜ ਦੀ ਵੀਡੀਓ ਵਿੱਚ ਆਪਣਾ ਕਿ ਧੁਨੀ ਕੀ ਹੁੰਦੀ ਆ, ਇਹਦੇ ਪ੍ਰਕਾਰ ਕਿਹੜੇ ਕਿਹੜੇ ਨੇ, ਅਤੇ ਕੁਝ ਐਗਜ਼ਾਮਪਲ ਵੀ ਤੁਹਾਨੂੰ ਦੇਵਾਂਗੇ। ਐਗਜ਼ਾਮਪਲ ਦੇ ਨਾਲ ਨਾਲ ਲਾਸਟ 'ਤੇ ਤੁਹਾਨੂੰ ਜਿਹੜੇ ਧੁਨੀ ਟੋਪਿਕ 'ਚੋਂ ਜਿਹੜੇ ਕੁਐਸਚਨ ਆ ਪੇਪਰ 'ਚ ਪੁੱਛੇ ਜਾਂਦੇ ਨੇ, ਉਹ ਕੁਐਸਚਨਾਂ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਤਾਂ ਚਲੋ ਜੀ, ਬਿਨਾਂ ਟਾਈਮ ਵੇਸਟ ਕੀਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅਤੇ ਜੇਕਰ ਕੋਈ ਕੈਂਡੀਡੇਟ ਜਿਹੜੀ ਪੰਜਾਬੀ ਦੀ PDF ਲੈਣਾ ਚਾਹੁੰਦਾ, ਪੰਜਾਬੀ ਗਰਾਮਰ ਦੀ PDF ਲੈਣਾ ਚਾਹੁੰਦਾ ਕੋਈ ਵੀ ਕੈਂਡੀਡੇਟ, ਤਾਂ ਉਹ ਲੈ ਸਕਦਾ ਜੀ। ਉਹਨੂੰ ₹25 'ਚ PDF ਮਿਲ ਜੂਗੀ। ਕੰਟੈਕਟ ਨੰਬਰ ਲਿਖ ਲਓ ਜੀ, 7497861811। ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਅਤੇ PDF ਤੁਸੀਂ ਲੈ ਸਕਦੇ ਹੋ। ₹25 'ਚ ਤੁਹਾਨੂੰ ਇਹ PDF ਜਿਹੜੀ ਮਿਲ ਜੂਗੀ। ਇਸ PDF 'ਚ ਤੁਹਾਨੂੰ ਪੰਜਾਬੀ ਗਰਾਮਰ ਦੇ ਸਾਰੇ ਟੋਪਿਕ ਹੋ ਗਏ ਜੀ, ਆਪਣਾ ਪੰਜਾਬੀ ਸੱਭਿਆਚਾਰ ਹੋ ਗਿਆ, ਪੰਜਾਬੀ ਸਾਹਿਤ ਹੋ ਗਿਆ ਜੀ, ਜਿਵੇਂ ਮੁਹਾਵਰੇ, ਅਖਾਣ, ਇਸ ਤਰ੍ਹਾਂ ਦੇ ਸਾਰੇ ਟੋਪਿਕ ਜਿਹੜੇ ਇਸ PDF 'ਚ ਕਵਰ ਕੀਤੇ ਗਏ ਨੇ। ਤਾਂ ਚਲੋ ਜੀ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ ਅਤੇ ਦੇਖਦੇ ਹਾਂ ਧੁਨੀ ਕਿਸ ਨੂੰ ਕਹਿੰਦੇ ਨੇ ਅਤੇ ਧੁਨੀ ਦੇ ਪ੍ਰਕਾਰ ਕਿਹੜੇ ਨੇ ਅਤੇ ਪੇਪਰ 'ਚ ਜਿਹੜੇ ਧੁਨੀ ਨਾਲ ਰਿਲੇਟਡ ਕੁਐਸਚਨ ਆ ਉਹ ਕਿਸ ਤਰ੍ਹਾਂ ਦੇ ਪੁੱਛੇ ਜਾਣਗੇ। ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਧੁਨੀ ਆ, ਜਿਹੜੇ ਧੁਨੀਆਂ ਨੇ ਪੰਜਾਬੀ, ਉਹ ਕਿਹਨੂੰ ਕਹਿੰਦੇ ਆ। ਤਾਂ ਦੇਖੋ ਤੁਸੀਂ ਪਰਸਨ, ਬੋਲਣ ਸਮੇਂ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ, ਤਾਂ ਆਪਾਂ ਜਦੋਂ ਬੋਲਦੇ ਹਾਂ ਜੀ, ਜਿਵੇਂ ਮੈਂ ਬੋਲ ਰਿਹਾ ਜਾਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਤਾਂ ਮੂੰਹ 'ਚੋਂ ਆਪਣੇ ਜਿਹੜੀ ਆਵਾਜ਼ ਨਿਕਲਦੀ ਆ ਉਹਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ। ਆਪਾਂ ਕੁਝ ਵੀ ਬੋਲ ਸਕਦੇ ਆਪਣੇ ਮੂੰਹੋਂ, ਤੁਸੀਂ ਕਿਸੇ ਨੂੰ ਕੁਝ ਸਮਝਾਉਣਾ ਤਾਂ ਉਹਨੂੰ ਬੋਲ ਕੇ ਜੋ ਸਮਝਾਉਣੇ ਹੋ, ਜਿਹੜੀ ਬੋਲਣ ਦੀ ਪ੍ਰਕਿਰਿਆ ਜੀ ਆਪਣੀ, ਤਾਂ ਉਸ ਨੂੰ ਬੋਲਣ ਨੂੰ ਹੀ ਪੰਜਾਬੀ ਵਿਆਕਰਨ 'ਚ ਜੀ, ਜਿਹੜਾ ਵਿਆਕਰਨ ਆ ਜੀ ਪੰਜਾਬੀ ਦੀ, ਵਿਆਕਰਨ 'ਚ ਉਸਨੂੰ ਕੀ ਕਿਹਾ ਜਾਂਦਾ ਜੀ, ਧੁਨੀ ਕਿਹਾ ਜਾਂਦਾ। ਬੋਲਣ ਦੀ ਪ੍ਰਕਿਰਿਆ ਨੂੰ ਵਿਆਕਰਨ ਵਿੱਚ ਧੁਨੀ ਕਿਹਾ ਜਾਂਦਾ। ਤਾਂ ਅੱਗੇ ਜੀ ਆਪਣਾ ਵੱਖ ਵੱਖ ਧੁਨੀਆਂ, ਇੱਥੇ ਟਾਈਪਿੰਗ ਥੋੜ੍ਹੀ ਗਲਤ ਹੋ ਗਈ, ਧੁਨੀਆਂ ਗਲਤ ਲਿਖਿਆ ਗਿਆ। ਵੱਖ ਵੱਖ ਧੁਨੀਆਂ ਦੇ ਮੇਲ ਨਾਲ ਭਾਸ਼ਾ ਬਣਦੀ ਹੈ। ਤਾਂ ਜਿਵੇਂ ਹੁਣ ਮੈਂ ਦੇਖੋ, ਪਹਿਲਾਂ ਬੋਲਿਆ ਵੱਖ, ਫਿਰ ਵੱਖ ਬੋਲਿਆ, ਫਿਰ ਧੁਨੀਆਂ ਬੋਲਿਆ, ਫਿਰ ਦੇ, ਫਿਰ ਮੇਲ ਬੋਲਿਆ, ਫਿਰ ਨਾਲ ਬੋਲਿਆ, ਭਾਸ਼ਾ ਬਣਦੀ ਹੈ। ਤਾਂ ਇਹ ਅਲੱਗ ਅਲੱਗ ਸਾਰੇ ਜਿਹੜੇ ਵਰਡ ਨੇ ਜੀ, ਇਹਨਾਂ ਨੂੰ ਮਿਲਾ ਕੇ ਕੀ ਬਣਦੀ ਹੈ, ਭਾਸ਼ਾ ਬਣਦੀ ਹੈ। ਵੱਖ ਵੱਖ ਧੁਨੀਆਂ, ਜਿਵੇਂ ਤੁਸੀਂ ਕਿਸੇ ਬੰਦੇ ਨਾਲ ਬੋਲ ਰਹੇ ਹੋ, ਉਸ ਨਾਲ ਕਿਸ ਤਰ੍ਹਾਂ ਬੋਲ ਰਹੇ ਹੋ, ਕੀ ਕੁਝ ਬੋਲ ਰਹੇ ਹੋ, ਜੋ ਵੀ ਤੁਸੀਂ ਬੋਲ ਰਹੇ ਹੋ, ਜਿਹੜੇ ਤੁਸੀਂ ਸ਼ਬਦ ਬੋਲ ਰਹੇ ਹੋ ਉਹਨਾਂ ਨੂੰ ਜੋੜ ਕੇ, ਜਿਹੜੇ ਸ਼ਬਦ ਬੋਲ ਰਹੇ ਹੋ ਉਹ ਇੱਕ ਧੁਨੀ ਆ, ਜਿਹੜੀਆਂ ਧੁਨੀਆਂ ਨੂੰ ਜੋੜ ਕੇ ਹੀ ਜਿਹੜੀ ਚੀਜ਼ ਬਣਦੀ ਆ ਉਹਨੂੰ ਕੀ ਕਿਹਾ ਜਾਂਦਾ ਜੀ, ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ, ਜਾਂ ਵਿਆਕਰਨ ਵਿੱਚ ਸੋਰੀ ਭਾਸ਼ਾ ਕਿਹਾ ਜਾਂਦਾ। ਜਿਹੜੀਆਂ ਧੁਨੀਆਂ ਨੂੰ ਜੋੜਿਆ ਜਾਂਦਾ ਉਹਨੂੰ ਕੀ ਕਿਹਾ ਜਾਂਦਾ ਜੀ, ਭਾਸ਼ਾ ਕਿਹਾ ਜਾਂਦਾ। ਨੈਕਸਟ ਗੱਲ ਕਰਦੇ ਹਾਂ ਜੀ, ਕਿਹੜੀਆਂ ਆਪਣੇ ਪੰਜਾਬੀ 'ਚ ਧੁਨੀਆਂ ਨੇ ਉਹਦੇ ਪ੍ਰਕਾਰ ਕਿੰਨੇ ਨੇ। ਤਾਂ ਧੁਨੀਆਂ ਦੇ ਜੀ ਜਿਹੜੇ ਪੰਜਾਬੀ ਧੁਨੀਆਂ ਨੇ ਉਹਦੇ ਦੋ ਪ੍ਰਕਾਰ ਨੇ ਜੀ, ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ। ਤਾਂ ਆਪਾਂ ਗੱਲ ਕਰ ਲੈਂਦੇ ਸਭ ਤੋਂ ਪਹਿਲਾਂ ਜੀ, ਕਿ ਜਿਹੜੀਆਂ ਸਵਰ ਧੁਨੀਆਂ ਨੇ ਉਹ ਕਿਹਨੂੰ ਕਹਿੰਦੇ ਨੇ। ਤਾਂ ਸਵਰ ਧੁਨੀਆਂ ਉਹ ਧੁਨੀਆਂ ਨੇ ਜੀ, ਮਤਲਬ ਉਹ ਆਵਾਜ਼ਾਂ ਨੇ ਜਿਹਨੂੰ ਆਪਾਂ ਬਿਨਾਂ ਕਿਸੇ ਰੁਕਾਵਟ ਤੋਂ ਬੋਲ ਸਕਦੇ ਹਾਂ। ਤਾਂ ਤੁਸੀਂ ਦੇਖਿਆ ਹੋਊਗਾ ਕਿ ਆਪਾਂ ਜਦੋਂ ਕੁਝ ਬੋਲਦੇ ਹਾਂ, ਜਾਂ ਤਾਂ ਆਪਣੇ ਜਿਹੜੇ ਬੁੱਲ ਹੁੰਦੇ ਆ ਜੀ ਉਹ ਆਪਸ ਟੱਚ ਕਰਦੇ ਆ, ਜਾਂ ਆਪਣੀ ਜੀਭ ਉੱਪਰ ਤਾਲੂ ਨਾਲ ਟੱਚ ਕਰਦੀ ਆ, ਤਾਂ ਇਹ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਜੀ, ਜਿਹਦੇ ਵਿੱਚ ਕੋਈ ਚੀਜ਼ ਕਿਸੇ ਚੀਜ਼ ਨੂੰ ਮਤਲਬ ਮੂੰਹ ਦੇ ਵਿੱਚ ਟੱਚ ਨਾ ਕਰੇ, ਬਿਲਕੁਲ ਆਸਾਨ ਤਰੀਕੇ ਨਾਲ ਬੋਲੀਆਂ ਜਾਣ। ਤਾਂ ਆਪਾਂ ਤੁਸੀਂ ਦੇਖ ਸਕਦੇ ਜੀ ਆਪਣਾ ਜਿਹੜਾ, ਇਸ ਨੂੰ ਬੋਲ ਸਕਦੇ ਊ, ਊੜਾ ਜੀ, ਇਹ ਕੀ ਆਪਣੀ ਈੜੀ। ਤਾਂ ਦੇਖੋ ਜੀ, ਈੜੀ ਬੋਲ ਕੇ ਦੇਖੋ, ਤਾਂ ਇਹ ਇਸ ਨੂੰ ਬੋਲਣ ਸਮੇਂ ਕਿਸੇ ਪ੍ਰਕਾਰ ਦੀ ਮੂੰਹ 'ਚ ਜਿਹੜੀ ਰੁਕਾਵਟ ਪੈਦਾ ਨਹੀਂ ਹੁੰਦੀ। ਤਾਂ ਇਹ ਕਿਹੜੀਆਂ ਧੁਨੀਆਂ ਜੀ, ਇਹਨੇ ਸਵਰ ਧੁਨੀਆਂ, ਮਤਲਬ ਜਿਨ੍ਹਾਂ ਨੂੰ ਬੋਲਣ ਸਮੇਂ ਮੂੰਹ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਰੁਕਾਵਟ ਪੈਦਾ ਨਾ ਹੋਵੇ ਉਹਨੂੰ ਸਵਰ ਧੁਨੀਆਂ ਕਿਹਾ ਜਾਂਦਾ। ਹੁਣ ਦੇਖੋ ਜੀ, ਵਿਅੰਜਨ ਧੁਨੀਆਂ, ਵਿਅੰਜਨ ਧੁਨੀਆਂ ਕਿਹਨੂੰ ਕਿਹਾ ਜਾਂਦਾ। ਤਾਂ ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਨੇ ਜੀ, ਜਾਂ ਜਿਹੜੇ ਜਦੋਂ ਆਪਾਂ ਕੋਈ ਵੀ ਸ਼ਬਦ ਬੋਲਦੇ ਹਾਂ ਜਾਂ ਕੋਈ ਕੁਛ ਵੀ ਬੋਲਦੇ ਹਾਂ, ਤਾਂ ਉਸ 'ਚ ਆਪਾਂ ਨੂੰ ਸਵਰ ਜਿਹੜੀਆਂ ਧੁਨੀਆਂ ਨੇ ਉਹਨਾਂ ਦਾ ਸਹਾਰਾ ਲੈਣਾ ਪੈਂਦਾ। ਵਿਅੰਜਨ ਧੁਨੀਆਂ ਇਕੱਲੀਆਂ ਨਹੀਂ ਬੋਲੀਆਂ ਜਾ ਸਕਦੀਆਂ, ਵਿਅੰਜਨ ਧੁਨੀਆਂ ਨੂੰ ਬੋਲਣ ਲਈ ਸਵਰ ਧੁਨੀਆਂ ਦੀ ਸਹਾਇਤਾ ਲੈਣੀ ਪੈਂਦੀ ਹੈ ਜੀ, ਜਾਂ ਮਦਦ ਲੈਣੀ ਪੈਂਦੀ ਆ। ਤਾਂ ਆਪਾਂ ਕਹਿ ਸਕਦੇ ਜੀ ਕਿ ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਹਨ ਜੋ ਸਵਰ ਧੁਨੀਆਂ ਦੇ ਮੇਲ ਨਾਲ ਬੋਲੀਆਂ ਜਾਂਦੀਆਂ ਹਨ। ਤਾਂ ਉਮੀਦ ਕਰਦਾ ਕਿ ਤੁਹਾਨੂੰ ਜਿਹੜੇ ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ ਦੋਨੇ ਸਮਝ ਆ ਗਈਆਂ ਹੋਣੀਆਂ। ਹੁਣ ਗੱਲ ਕਰਦਾ ਜੀ ਆਪਾਂ ਨੈਕਸਟ, ਤਾਂ ਦੋ ਪ੍ਰਕਾਰ ਦੀਆਂ ਧੁਨੀਆਂ ਤੁਹਾਨੂੰ ਦੱਸਿਆ ਜੀ, ਸਵਰ ਧੁਨੀਆਂ ਹੋ ਗਈਆਂ ਜੀ, ਵਿਅੰਜਨ ਧੁਨੀਆਂ ਹੋ ਗਈਆਂ। ਤਾਂ ਜਿਹੜੀ ਸਵਰ ਧੁਨੀਆਂ ਜੀ ਦੇ ਦੋ ਪ੍ਰਕਾਰ ਅੱਗੇ ਨੇ ਜੀ, ਸਵਰ ਧੁਨੀਆਂ ਦੇ ਦੋ ਪ੍ਰਕਾਰ ਨੇ ਅੱਗੇ, ਲਘੂ ਸਵਰ ਨੇ ਜੀ ਅਤੇ ਦੀਰਘ ਸਵਰ ਨੇ। ਵਿਅੰਜਨ ਧੁਨੀਆਂ ਨੂੰ ਸਿਰਫ ਵਿਅੰਜਨ ਧੁਨੀਆਂ ਨਾਲ ਹੀ ਜਿਹੜਾ ਲਿਖਿਆ ਜਾਂਦਾ, ਅਤੇ ਜਿਹੜੀ ਸਵਰ ਧੁਨੀਆਂ ਨੇ ਇਹਨੂੰ ਅੱਗੇ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ, ਆਪਣਾ ਇੱਕ ਲਘੂ ਸਵਰ ਹੋ ਗਿਆ ਜੀ, ਇੱਕ ਦੀਰਘ ਸਵਰ ਹੋ ਗਿਆ। ਇਹ ਪੇਪਰ 'ਚ ਪੁੱਛਿਆ ਜਾਂਦਾ ਜੀ ਕਿ ਜਿਹੜੀ ਆਪਣੀਆਂ ਧੁਨੀਆਂ ਨੇ, ਧੁਨੀਆਂ ਦੇ ਜਿਹੜੇ ਪ੍ਰਕਾਰ ਨੇ, ਉਸ 'ਚ ਸਵਰ ਧੁਨੀਆਂ ਦੇ ਕਿੰਨੇ ਪ੍ਰਕਾਰ ਨੇ। ਜਾਂ ਸਿੱਧਾ ਪੁੱਛਿਆ ਜਾ ਸਕਦਾ ਸੀ ਕਿ ਜਿਹੜਾ ਲਘੂ ਸਵਰ ਆ, ਕੁਐਸਚਨ 'ਚ ਪੁੱਛਿਆ ਜਾ ਸਕਦਾ ਜੀ ਤੁਹਾਨੂੰ, ਜਿਹੜਾ ਆਪਣਾ ਲਘੂ ਸਵਰ ਆ ਉਹ ਕਿਹੜੀ ਧੁਨੀ ਦਾ ਪ੍ਰਕਾਰ ਆ ਦਿੱਤਾ ਜਾਊਗਾ ਜੀ। ਜਾਂ ਪੁੱਛਿਆ ਜਾਊਗਾ ਕਿ ਦੀਰਘ ਸਵਰ ਕਿਸ ਦਾ ਇੱਕ ਹਿੱਸਾ ਹੈ, ਤਾਂ ਤੁਸੀਂ ਕੀ ਕਹੋਗੇ ਜੀ,
ਸਵਰ ਧੁਨੀ ਦਾ ਇੱਕ ਹਿੱਸਾ ਹੈ। ਤਾਂ ਦੇਖੋ ਜੀ ਗੱਲ ਕਰ ਲੈਂਦੇ ਆਪਾਂ ਜੀ ਕਿ ਜਿਹੜੇ ਲਘੂ ਸਵਰ ਨੇ ਅਤੇ ਦੀਰਘ ਸਵਰ ਨੇ ਕਿਹੜੇ ਕਿਹੜੇ ਹੁੰਦੇ ਨੇ। ਤਾਂ ਕੁਝ ਆਪਸ਼ਨ ਦਿੱਤੇ ਜਾ ਸਕਦੇ ਆ, ਉਸ 'ਚ ਪੁੱਛਿਆ ਜਾ ਸਕਦਾ ਕਿ ਇਹਨਾਂ 'ਚੋਂ ਲਘੂ ਸਵਰ ਕਿਹੜਾ ਨਹੀਂ ਹੈ। ਤਾਂ ਜਿਵੇਂ ਆਪਾਂ ਨੂੰ ਪਹਿਲਾਂ ਲਘੂ ਸਵਰ ਦੇਖ ਲਓ ਕਿਹੜੇ ਕਿਹੜੇ ਹੁੰਦੇ ਆਪਣੇ। ਆਹ ਜਿਹੜੇ ਆਪਣੇ ਪੰਜ ਲਘੂ ਸਵਰ ਨੇ, ਆੜਾ, ਈੜੀ, ਊੜਾ, ਊ ਕਹਿ ਦਿੰਦੇ ਆਪਾਂ ਨੂੰ, ਇਹਨੂੰ ਏ ਕਹਿ ਈ ਕਹਿ ਦਿੰਦੇ ਹਾਂ ਜੀ ਆਪਾਂ। ਆਹ ਵੀ ਆਪਣਾ ਜਿਹੜਾ ਇਹ ਉੱਪਰੋਂ ਖੁੱਲ੍ਹਾ ਰਹਿੰਦਾ ਜੀ, ਆਹ ਵਾਲਾ ਊੜਾ ਆਪਣਾ ਇਹ ਉੱਪਰੋਂ ਖੁੱਲ੍ਹਾ ਰਹਿੰਦਾ, ਇਹ ਬੰਦ ਹੈ ਜੀ ਉੱਪਰੋਂ। ਅਤੇ ਉਸ ਤੋਂ ਬਾਅਦ ਦੇਖੋ ਜੀ ਦੀਰਘ ਸਵਰ ਕਿਹੜੇ ਨੇ ਜੀ। ਦੀਰਘ ਸਵਰ ਆਪਣੇ ਇਹ ਟੋਟਲ ਨੇ, ਇਹ ਵੀ ਪੰਜ ਨੇ ਜੀ। ਤਾਂ ਜਿਹੜੇ ਆਪਣੇ ਸਵਰ ਧੁਨੀਆਂ ਨੇ ਜੀ, ਸਵਰ ਧੁਨੀਆਂ ਟੋਟਲ ਕਿੰਨੀਆਂ ਹੋ ਗਈਆਂ ਜੀ? ਟੋਟਲ ਜੇ ਪੁੱਛ ਲਏ ਤਾਂ ਟੋਟਲ ਆਪਣੀਆਂ 10 ਨੇ ਸਵਰ ਧੁਨੀਆਂ, ਪੰਜ ਜੀ ਚੁੱਕੀ ਹੈ ਜੀ। ਟੋਟਲ ਆਪਣੀਆਂ ਕਿੰਨੀਆਂ ਹੋ ਗਈਆਂ ਜੀ? 10 ਹੋ ਗਈਆਂ। ਅਤੇ ਜਿਹਦੇ ਵਿੱਚੋਂ ਪੰਜ ਨੇ ਆਪਣੀਆਂ ਲਘੂ ਸਵਰ ਹੋ ਗਏ ਜੀ ਪੰਜ ਆਪਣੇ, ਅਤੇ ਪੰਜ ਨੇ ਆਪਣੇ ਦੀਰਘ ਸਵਰ, ਟੋਟਲ ਨੇ 10 ਸਵਰ ਧੁਨੀਆਂ। ਗੱਲ ਕਰ ਲੈਣੀ ਵਿਅੰਜਨ ਧੁਨੀਆਂ ਦੀ, ਕਿਹੜੀਆਂ ਵਿਅੰਜਨ ਧੁਨੀਆਂ ਨੇ ਪੰਜਾਬੀ 'ਚ, ਉਹ ਕਿਹੜੀਆਂ ਨੇ? ਤਾਂ ਤੁਸੀਂ ਦੇਖ ਸਕਦੇ ਜੀ ਆਪਣੇ ਵਿਅੰਜਨ ਧੁਨੀਆਂ, ਆਪਣਾ ਜਿਹੜਾ ਊੜਾ ਜਿਹੜਾ 35 ਹੈ ਜੀ, ਆਪਣੀ 35 ਲਿਖੀ ਹੁੰਦੀ ਹੈ, ਉਹ ਸਾਰੀਆਂ ਕੀ ਸੋਚਾਂਗੀਆਂ ਜੀ ਵਿਅੰਜਨ ਧੁਨੀਆਂ ਚਾਹੁੰਦੀਆਂ ਨੇ। ਇਸ ਤੋਂ ਇਲਾਵਾ ਜੀ ਸਿਰਫ ਤੁਸੀਂ ਜਿਹੜੇ 35 ਨੇ ਕੈਂਡੀਡੇਟਸ, ਜ਼ਿਆਦਾ ਕੀ ਕਰਦੇ ਜੀ, ਸਿਰਫ ਜਿਹੜੇ ਆ 35 ਨੇ ਜੀ, ਇਹਨਾਂ ਨੂੰ ਹੀ ਸਵਰ ਧੁਨੀਆਂ ਵਿੱਚ ਕਾਊਂਟ ਕਰ ਲੈਂਦੇ ਨੇ। ਪਰ ਜਿਹੜੇ ਆਪਣੇ ਆਉਂਦੇ ਜੀ ਸੱਸੇ ਪੈਰ ਬਿੰਦੀ, ਸ਼ੈ ਬੋਲੋ ਜੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਅਤੇ ਲੱਲੇ ਪੈਰ ਬਿੰਦੀ, ਇਹ ਸਾਰੇ ਵੀ ਜਿਹੜੇ ਕੀ ਆ ਵਿਅੰਜਨ ਧੁਨੀਆਂ ਵਿੱਚ ਸ਼ਾਮਿਲ ਕੀਤੇ ਗਏ ਨੇ। ਤਾਂ ਤੁਹਾਨੂੰ ਕੁਐਸਚਨ 'ਚ ਪੁੱਛਿਆ ਜਾ ਸਕਦਾ ਜੀ ਕਿ ਮੰਨ ਲਓ ਚਾਰ ਆਪਸ਼ਨ ਤੁਹਾਨੂੰ ਦੇ ਦੂੰਗਾ ਜੀ, ਜਿਵੇਂ ਚਾਹੇ ਚਾਚਾ ਦਿੱਤਾ ਜੀ, ਆਪਣਾ ਦੱਦਾ ਦਿੱਤਾ, ਸੱਸਾ ਦਿੱਤਾ ਜੀ, ਅਤੇ ਇੱਕ ਆਪਾਂ ਨੂੰ ਦੇ ਦੂਗਾ, ਕੋਈ ਦੇ ਦੂਗਾ ਉਹ ਸਵਰ ਦੇ ਦੂਗਾ ਜੀ, ਜਿਵੇਂ ਆਪਾਂ ਨੂੰ ਇਸ ਤਰ੍ਹਾਂ ਆੜਾ ਦਿੱਤਾ। ਤਾਂ ਇਸ 'ਚੋਂ ਪੁੱਛੂਗਾ ਜੀ ਕਿ ਇਹਨਾਂ 'ਚੋਂ ਵਿਅੰਜਨ ਧੁਨੀ ਕਿਹੜੀ ਨਹੀਂ ਹੈ, ਤਾਂ ਆਪਣਾ ਰਾਈਟ ਆਪਸ਼ਨ ਕੀ ਹੋ ਜੀ? ਆਹ ਵਾਲਾ ਆਪਣਾ ਰਾਈਟ ਆਪਸ਼ਨ ਹੋ ਜੂ, ਕਿਉਂਕਿ ਇਹ ਸਵਰ ਧੁਨੀ ਹੈ। ਤਾਂ ਆਪਾਂ ਸਵਰ ਧੁਨੀ ਅਤੇ ਵਿਅੰਜਨ ਧੁਨੀਆਂ ਬਾਰੇ ਚੰਗੀ ਤਰ੍ਹਾਂ ਪੜ੍ਹ ਲਿਆ ਜੀ। ਹੁਣ ਆਪਾਂ ਉਸੇ ਦੇ ਕੁਝ ਜਿਹੜੇ ਅੱਗੇ ਉਹਨਾਂ ਨੂੰ ਕੁਝ ਹਿੱਸਾ 'ਚ ਵੰਡਿਆ ਗਿਆ, ਕੁਝ ਪਾਰਟ 'ਚ ਵੰਡਿਆ ਗਿਆ ਜੀ, ਕੁਝ ਉਸਦੇ ਸੰਬੰਧ ਨਾਲ ਇੰਪੋਰਟੈਂਟ ਟੋਪ ਮਤਲਬ ਜਿਹੜੇ ਪੁਆਇੰਟ ਨੇ ਉਹ ਤੁਹਾਨੂੰ ਦੱਸਦੇ ਹੁਣ। ਅਤੇ ਉਸ ਤੋਂ ਬਾਅਦ ਆਪਣੇ ਨਾਸਿਕ ਸਵਰ, ਨਾਸਿਕ ਸਵਰ ਦੇਖੋ ਜੀ, ਜਿਹੜੇ ਨਾਮ ਤੋਂ ਹੀ ਕਲੀਅਰ ਹੋ ਰਿਹਾ, ਨਾਸਿਕ ਸਵਰ ਮਤਲਬ ਜਿਹੜੇ ਸਵਰ ਇਹੋ ਜਿਹੇ ਸਵਰ ਜਿਹਨਾਂ ਨੂੰ ਬੋਲਦੇ ਸਮੇਂ ਆਪਣੇ ਨੱਕ 'ਚੋਂ ਆਵਾਜ਼ ਆਵੇ। ਤਾਂ ਤੁਸੀਂ ਥੱਲੇ ਦੇਖ ਸਕਦੇ ਹੋ ਜੀ ਪ੍ਰਭਾਸ਼ਾ ਜੀ, ਉਹ ਸਵਰ ਜਿਹਨਾਂ ਨੂੰ ਬੋਲਦੇ ਸਮੇਂ ਆਵਾਜ਼ ਨੱਕ ਵਿੱਚੋਂ ਆਵੇ ਉਹਨਾਂ ਨੂੰ ਨਾਸਿਕ ਸਵਰ ਕਿਹਾ ਜਾਂਦਾ ਹੈ। ਤਾਂ ਅਜਿਹੇ ਸਵਰ ਜੀ ਜਿਹੜੇ ਆਪਣੇ ਸਵਰ ਸੀ, ਤੁਹਾਨੂੰ ਦੱਸਿਆ ਸਵਰ ਕਿੰਨੇ ਸੀ ਆਪਣੇ 10, ਤਾਂ ਉਹਨਾਂ 10 ਸਵਰਾਂ 'ਚੋਂ ਜਿਹਨਾਂ ਨੂੰ ਆਪਾਂ ਕੁਝ ਅਜਿਹੇ ਸਵਰ ਨੇ ਜਿਹਨਾਂ ਨੂੰ ਬੋਲਦੇ ਸਮੇਂ ਆਪਣੇ ਨੱਕ 'ਚੋਂ ਆਵਾਜ਼ ਆਉਂਦੀ ਆ। ਤਾਂ ਜਿੰਨਾ ਜਿਹੜੇ ਸਵਰ ਬੋਲਦੇ ਆਪਾਂ ਅਤੇ ਨੱਕ 'ਚੋਂ ਆਵਾਜ਼ ਆਵੇ ਉਹਨਾਂ ਨੂੰ ਕੀ ਕਿਹਾ ਜਾਂਦਾ ਜੀ? ਨਾਸਿਕ ਸਵਰ ਕਿਹਾ ਜਾਂਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਿ ਨਾਸਿਕ ਵਿਅੰਜਨ ਕਿਹੜੇ ਹੁੰਦੇ ਹਨ। ਤਾਂ ਇਸ ਦਾ ਵੀ ਨਾਮ 'ਚ ਹੀ ਤੁਹਾਨੂੰ ਜਿਵੇਂ ਨਾਸਿਕ ਸਵਰ ਸੀ ਉਵੇਂ ਨਾਸਿਕ ਵਿਅੰਜਨ ਹੁੰਦੇ ਜੀ। ਨਾਸਿਕ ਵਿਅੰਜਨ ਦੇਖ ਲਓ, ਤਾਂ ਦੇਖੋ ਉਹ ਵਿਅੰਜਨ ਜਿਹਨਾਂ ਨੂੰ ਬੋਲਦੇ ਸਮੇਂ ਆਵਾਜ਼ ਨੱਕ ਵਿੱਚੋਂ ਆਵੇ ਉਹਨਾਂ ਨੂੰ ਨਾਸਿਕ ਵਿਅੰਜਨ ਕਿਹਾ ਜਾਂਦਾ ਹੈ। ਤਾਂ ਜਦੋਂ ਆਪਾਂ ਸਵਰ ਬੋਲਦੇ ਹਾਂ ਕੋਈ, ਤਾਂ ਜੇ ਸਵਰ ਬੋਲੀਏ ਆਪਾਂ ਅਤੇ ਨੱਕ 'ਚੋਂ ਆਵਾਜ਼ ਆਵੇ ਤਾਂ ਉਹ ਕਿਹੜੇ ਹੁੰਦੇ ਆਪਣੀ? ਨਾਸਿਕ ਸਵਰ। ਅਤੇ ਜੇਕਰ ਆਪਾਂ ਕੋਈ ਵਿਅੰਜਨ ਬੋਲੀਏ ਅਤੇ ਨੱਕ 'ਚੋਂ ਆਵਾਜ਼ ਆਵੇ ਤਾਂ ਉਹ ਕਿਹੜੇ ਹੁੰਦੇ ਜੀ? ਨਾਸਿਕ ਵਿਅੰਜਨ। ਤਾਂ ਆਪਾਂ ਨਾਸਿਕ ਵਿਅੰਜਨ ਵੀ ਦੇਖ ਲੈਂਦੇ ਕਿਹੜੇ ਕਿਹੜੇ ਨੇ। ਤਾਂ ਤੁਸੀਂ ਇੱਥੇ ਦੇਖ ਸਕਦੇ ਜੀ ਕਿ ਹਾਹਾ ਤੋਂ ਲੈ ਕੇ ਜੀ ਮੰਮੇ ਤੱਕ, ਜਿਹੜਾ ਆਪਣਾ ਹਾਹਾ ਜੀ ਇਸਨੂੰ ਕਾਊਂਟ ਨਹੀਂ ਕੀਤਾ ਜਾਂਦਾ ਜੀ। ਇੱਕ ਆਪਣਾ 2, 3, 4 ਅਤੇ 5 ਵਿਅੰਜਨ ਨਾਸਿਕ ਵਿਅੰਜਨ ਨੇ ਜੀ ਇਹ 5 ਵਾਲੇ। ਜੇਕਰ ਪੇਪਰ 'ਚ ਪੁੱਛਿਆ ਜਾ ਸਕਦਾ ਜੀ ਤੁਹਾਨੂੰ ਕਿ ਚਾਰ ਆਪਸ਼ਨ ਦੇ ਦੂਗਾ ਜੀ, ਅਤੇ ਪੁੱਛ ਸਕਦਾ ਕਿ ਇਹਨਾਂ 'ਚੋਂ ਨਾਸਿਕ ਵਿਅੰਜਨ ਕਿਹੜਾ ਹੈ ਜਾਂ ਕਿਹੜਾ ਨਹੀਂ, ਉਹ ਕਿਸੇ ਵੀ ਤਰ੍ਹਾਂ ਕੁਐਸਚਨ ਤੁਹਾਨੂੰ ਉਲਝਾ ਕੇ ਪੁੱਛ ਸਕਦਾ। ਤਾਂ ਨਾਸਿਕ ਸਵਰ ਦਾ ਧਿਆਨ ਰੱਖੋ ਜੀ, ਆਪਣੇ ਨਾਸਿਕ ਸਵਰ 5 ਹੁੰਦੇ ਨੇ ਜੀ, ਅਤੇ 5 ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਨੇ। ਕੁਐਸਚਨ ਕਿਤੋਂ ਜ਼ਿਆਦਾ ਮਤਲਬ ਕੈਂਡੀਡੇਟ ਸੋਚ ਜਾਂਦੇ ਕਿ ਕੁਐਸਚਨ ਜਿਹੜਾ ਬਹੁਤ ਟਫ ਪੁੱਛਿਆ ਜਾਊਗਾ ਜਾਂ ਬਾਹਰੋਂ ਪੁੱਛਿਆ ਜਾਊਗਾ, ਤਾਂ ਕੈਂਡੀਡੇਟਸ ਨੂੰ ਦੱਸਣਾ ਕਿ ਕੁਐਸਚਨ ਆ ਜਿਹੜਾ ਜੀ ਉਹ ਬਾਹਰੋਂ ਨਹੀਂ ਪੁੱਛਿਆ ਜਾਂਦਾ, ਹੁੰਦਾ ਤੁਹਾਡੇ ਸਿਲੇਬਸ 'ਚ ਹੀ ਆ, ਪਰ ਉਹਨੂੰ ਕਿਸ ਤਰ੍ਹਾਂ ਉਲਝਾ ਕੇ ਪੁੱਛਿਆ ਜਾ ਸਕਦਾ ਜੀ। ਤਾਂ ਜਿਵੇਂ ਦੇਖ ਲਓ ਜੀ, ਕਿਵੇਂ ਉਹ ਪੁੱਛੂਗਾ ਕਿ ਨਾਸਿਕ ਵਿਅੰਜਨ ਕਿਹੜੇ ਹੁੰਦੇ ਨੇ, ਤਾਂ ਤੁਹਾਨੂੰ ਇਹਨਾਂ 'ਚੋਂ 3 ਆਪਸ਼ਨ ਦੇ ਦੂਗਾ ਜੀ ਅਤੇ ਇੱਕ ਆਪਸ਼ਨ ਐਡ ਦੇ ਦੂਗਾ। ਉਹ ਪੁੱਛੂਗਾ ਕਿ ਨਾਸਿਕ ਇਹਨਾਂ 'ਚੋਂ ਵਿਅੰਜਨ ਕਿਹੜਾ ਨਹੀਂ ਹੈ, ਤਾਂ ਆਪਾਂ ਬਸ ਉਸ ਕੁਐਸਚਨ ਪੜ੍ਹਨ ਵੇਲੇ ਗਲਤੀ ਕਰਦੇ ਨੇ ਜੀ, ਉਹ ਪੁੱਛ ਰਿਹਾ ਕਿ ਨਾਸਿਕ ਵਿਅੰਜਨ ਕਿਹੜਾ ਨਹੀਂ ਹੈ। ਤਾਂ ਇਹ ਧਿਆਨ ਰੱਖਣਾ ਜੀ, ਪਹਿਲਾਂ ਕੁਐਸਚਨ ਨੂੰ ਚੰਗੀ ਤਰ੍ਹਾਂ ਪੜ੍ਹਨਾ, ਫਿਰ ਉਸਦਾ ਆਨਸਰ ਦੇਣਾ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਜੀ ਜਿਹੜੇ ਆਪਾਂ ਅੱਜ ਟੋਪਿਕ ਕੀਤਾ ਉਸਦੇ ਸੰਬੰਧ ਨਾਲ ਕੁਝ ਇੰਪੋਰਟੈਂਟ ਕੁਐਸਚਨ ਨੇ ਜੀ, ਤਾਂ ਉਹਨਾਂ ਦੇ ਆਪਾਂ ਆਨਸਰ ਦੇਖ ਲੈਂਦੇ ਜੀ, ਅਤੇ ਤੁਹਾਨੂੰ ਤੁਸੀਂ ਦੇਖ ਲੈਂਦੇ ਆ ਕਿ ਤੁਹਾਨੂੰ ਕਿੰਨਾ ਕੁ ਜਿਹੜਾ ਅੱਜ ਦਾ ਜਿਹੜਾ ਟੋਪਿਕ ਆ ਉਹ ਸਮਝ ਕਿੰਨਾ ਆਇਆ ਅਤੇ ਕਿੰਨਾ ਨਹੀਂ ਆਇਆ। ਕੁਐਸਚਨਾਂ ਤੁਹਾਡੇ ਪਤਾ ਲੱਗ ਜੂ, ਤੁਹਾਡੇ ਤੁਸੀਂ ਜਿਹੜੇ ਆਨਸਰ ਦੇਵੋਗੇ ਉਸ ਤੋਂ ਪਤਾ ਲੱਗ ਜੂ ਕਿ ਤੁਹਾਡਾ ਜਿਹੜਾ ਟੋਪਿਕ ਆ ਉਹ ਕਲੀਅਰ ਹੋ ਗਿਆ ਜਾਂ ਨਹੀਂ ਹੋ ਗਿਆ। ਤਾਂ ਚਲੋ ਜੀ ਆਪਣਾ ਅੱਜ ਦੇ ਕੁਐਸਚਨ ਜਿਹੜੇ ਇੰਪੋਰਟੈਂਟ ਉਹ ਕਰ ਲੈਂਦੇ ਹਾਂ। ਤਾਂ ਦੇਖੋ ਜੀ ਪਹਿਲਾ ਕੁਐਸਚਨ ਦੇਖੋ ਜੀ, ਉਹ ਵਿਅੰਜਨ ਜਿਹਨਾਂ ਨੂੰ ਬੋਲਦੇ ਸਮੇਂ ਆਵਾਜ਼ ਨੱਕ ਵਿੱਚੋਂ ਆਵੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ। ਤਾਂ ਇਹਨਾਂ ਨੇ ਪੁੱਛਿਆ ਕਿ ਜਿਹੜੇ ਉਹ ਕਿਹੜੇ ਮਤਲਬ ਇਹਨਾਂ ਨੇ ਪੁੱਛਿਆ ਉਹ ਵਿਅੰਜਨ ਮਤਲਬ ਜਿਹੜੇ ਵਿਅੰਜਨਾਂ ਨੂੰ ਆਪਾਂ ਬੋਲਦੇ ਸਮੇਂ ਆਪਣੇ ਨੱਕ 'ਚੋਂ ਆਵਾਜ਼ ਆਵੇ ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਆਪਸ਼ਨ ਤੁਹਾਡੇ ਸਾਹਮਣੇ ਹੀ ਨਹੀਂ,
नासिक स्वर कहिंदे आ नासिक व्यंजन कहिंदे आ ए अते वी दोनों व्यंजन स्वर नासिक तां इन्हां चों तुहानूं पता ही कि इन्हें क्वेश्चन च देखो की पुछिआ इन्हें सिर्फ इस चीज़ का ध्यान रखना जी कि व्यंजन पुछ रहा है वह व्यंजन पुछना ने तो व्यंजन पुछा तो जी अपने व्यंजन ही होणगे तो जिहड़े नक् विचों आवाज़ आवे जिहना व्यंजन नूं बोलदे समें नक् मतलब नासिक हो गई अपना नासिक बोल देने आपां ते अपने गल की कर रहे हैं जी गल हो रही है व्यंजना की तो इसका जो राइट आंसर हो जी की बी ऑप्शन बिल्कुल राइट आंसर हो जी नासिक व्यंजन क्योंकि जिहड़े व्यंजन आपां बोल रहे हैं उन्हां दी आवाज़ नक् चों आ रही है तो जिहड़े व्यंजनां नूं बोलदे समें नक् चों आवाज़ आवे वह अपने किहड़े हुंदे आ नासिक व्यंजन हुंदे आ इह तां राइट आंसर बी ऑप्शन है जी नैक्सट क्वेश्चन देख लो जी गुरमुखी लिपि एक धुनी लिपि है तो इन्हें पूछा जी गुरमुखी लिपि है जी वो एक जिहड़ी धुनी लिपि आ इन्हें पूछा तो ऑप्शन देख लो जी तुसी इहदे नाल सहमत हो जां असहमत हो जां सहमत ना असहमत कोई नहीं तो दसना जी गुरमुखी लिपि जी एक धुनी लिपि है तो जो राइट आंसर हो जी अपना ए ऑप्शन बिल्कुल राइट आंसर हो जी हाँ क्योंकि गुरमुखी लिपि जी वो की एक धुनी लिपि है धुनी लिपि क्या है जी इनू गुरमुखी लिपि नू नैक्सट क्वेश्चन देखो जी हेठ लिखिया विचों केड़ा व्यंजन नहीं है तो व्यंजन दसना केड़ा नहीं है तो तुसी इस स्वर ते व्यंजन तुहानूं जे पहचाना तो तुसी इस क्वेश्चन नू आराम नाल सॉल्व कर लोगे तो सॉल्व करने के आराम नाल इहदा बिना देखे मतलब बिना सोचे समझे तुसी सही आंसर ते टिक कर दोगे पर सिर्फ पहला तुहानूं दसा मैं कि क्वेश्चन नू चंगी तरह पढ़ना जरूरी है तो देखो इस पुछे की है जी कि केड़ा व्यंजन नहीं है तो नहीं तो ध्यान रखना की पुछना नहीं तो हुण आपां गल करिए जी अपना जिहड़ा अपना ए ऑप्शन है तय तत्त अपना ए भी व्यंजन है जी भब्बा भी अपना व्यंजन है जी शिशा भी अपना व्यंजन आ तो इन्होंने पूछा कि नहीं है तो अपना नहीं अपना एक ऑप्शन है जी सी ऑप्शन जिहड़ा ये अपना एक ही है व्यंजन नहीं है कैंडिडेट्स नूं रिक्वेस्ट करूँगा जी जेकर उन्होंने ये जी अपनी हुण वीडियो बनाई है मैं सारी जे इसकी PDF चाहिए कैंडिडेट्स नूं तो चैनल के डिस्क्रिप्शन च लिंक मिल जूगा टैलीग्राम लिंक चैनल का टैलीग्राम का तुसी सर्च भी कर सकते जाके एवरी टाइम स्टडी है उस तुहानूं ये PDF मिल जूगी तो तुसी जाके जे तुहानूं PDF चाहिए इसकी जां आपां कोई भी टॉपिक कराने जे तुहानूं PDF उसकी चाहिए आ तो तुहानूं वो PDF मिल जूगी इसलिए टैलीग्राम चैनल में ज्वाइन जरूर कर लियो लिंक तुहानूं डिस्क्रिप्शन च मिल जूगा जेकर किसी प्रकार की हैल्प की लोड़ आ तो इंस्टाग्राम सानूं मैसेज कर सकते हो इंस्टाग्राम की ID का लिंक भी डिस्क्रिप्शन चाहिए नैक्सट क्वेश्चन देखो जी अपना क्वेश्चन नंबर 4 जी हेठ लिखिया विचों किहड़ा नासिक व्यंजन है नासिक व्यंजन पूछे जी इन्होंने तो क्वेश्चन चंगी तरह पढ़ उही गल फिर कि क्वेश्चन चंगी तरह पढ़ना चाहिए हुण इन्हें पूछा कि नासिक व्यंजन केड़ा है नहीं पूछा जी मतलब केड़ा है नासिक व्यंजन केड़ा है तो इन्हें देखो जी केड़ा व्यंजन है नासिक व्यंजन तो अपना जिहड़ा ए ऑप्शन है जी ये तो अपना कट हो गया जी ये तो है नहीं अपना ये ऑप्शन अपना कट हो गया जेकर तुम्हें सीधा ऑप्शन का नहीं पता लगता भी सीधा सही आंसर का नहीं पता लगता तो ऑप्शन कट कर लिया करो जी तो अपना जिहड़ा लल्ला जी वो तो है नहीं अपना नासिक व्यंजन उस तो ये अपना बी ऑप्शन ये भी नहीं है क्योंकि ये क्योंकि आप घग्गा बोलेंगे जी आप क्योंकि नक् चो आवाज़ नहीं आ रही इसलिए नासिक व्यंजन नहीं हो सकता इस तो बाद अपना जी आड़ा ये तो व्यंजन ही नहीं है जी फिर नासिक व्यंजन कितों जू क्योंकि ये तो की है एक स्वर तो स्वर है तो फिर ये व्यंजन किवें हो सकता तो हम अपने को सिर्फ एक ऑप्शन बचा जी ऑप्शन नंबर D मम्मा ये अपना बिल्कुल राइट आंसर हो जी जो इसमें बोलेंगे तो नक् चो आवाज़ आऊगी बोल के देख सकते मम्मा नक् चो आवाज़ आँदी है तो जी जे व्यंजन में बोलते समय नक् चो आवाज़ आए वो अपने कहते हैं नासिक व्यंजन होंगे तो उम्मीद कर रहा जी ये वीडियो तुम्हें चंगी लगी होगी चंगी लगी तो लाइक जरूर करो जी तो ही अपने दोस्तों से शेयर करना ना भुल्यो धन्यवाद जी।